ਹੈਲੋ ਫਰੈਂਡਸ, ਵੈਲਕਮ ਟੂ ਗੇਟਵੇ। ਅੱਜ ਮੈਂ ਤੁਹਾਨੂੰ ਇਸ ਵੀਡੀਓ ਲੈਕਚਰ ਵਿੱਚ ਨੈਟਵਰਕ ਕੇਬਲ ਦੇ ਬਾਰੇ ਐਕਸਪਲੇਨ ਕਰਾਂਗਾ। ਤੇ ਵੀਡੀਓ ਲੈਕਚਰ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਆਪ ਸਭ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਮੇਰੇ ਫਰੈਂਡਸ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਨਾਲ ਬੈਲ ਦਾ ਆਈਕਨ ਵੀ ਦਬਾਉਣ। ਚਲੋ ਫਰੈਂਡਸ, ਆਪਾਂ ਕੇਬਲਿੰਗ ਨੂੰ ਐਕਸਪਲੇਨ ਕਰਦੇ ਹਾਂ ਤੇ ਇਸ ਵੀਡੀਓ 'ਚ ਨਾਲ ਤੁਹਾਨੂੰ ਕਿਵੇਂ ਕੇਬਲ ਬਣਦੀ ਆ ਉਹ ਸਿਖਾਉਣਾ। ਥੈਂਕ ਯੂ। ਫਸਟ ਜਿਹੜਾ ਆਪਣੇ ਕੋਲ ਹੈਗਾ ਕਿ ਆਪਾਂ ਜਦੋਂ ਦੋ ਜਾਂ ਦੋ ਤੋਂ ਵੱਧ ਠੀਕ ਹੈ ਕੰਪਿਊਟਰਸ ਨੂੰ ਲੈਪਟਾਪਸ ਨੂੰ ਇੰਟਰਕਨੈਕਟ ਕਰਨਾ ਹੈ। ਠੀਕ ਹੈ ਸਰ। ਠੀਕ ਹੈ, ਤਾਂ ਉਦੋਂ ਟੂ ਮਸ਼ੀਨਸ ਆਰ ਇੰਟਰਕਨੈਕਟਡ। ਹਾਂਜੀ ਠੀਕ ਹੈ, ਉਦੋਂ ਸਾਨੂੰ ਕੀ ਚਾਹੀਦਾ, ਇੱਕ ਮੀਡੀਅਮ ਚਾਹੀਦਾ ਹੈ। ਤਾਂ ਇਹਦੇ ਲਈ ਕੀ ਰਿਕੁਆਇਰਡ ਆ, ਇੱਕ ਮੀਡੀਅਮ। ਹਾਂਜੀ ਠੀਕ ਹੈ, ਹਾਂਜੀ ਤਾਂ ਸਾਡੇ ਕੋਲ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ ਜੀ? ਮੀਡੀਅਮ ਦੀ। ਮੀਡੀਅਮ ਦੀ ਜੀ। ਮੀਡੀਅਮ ਦੋ ਤਰ੍ਹਾਂ ਦੇ ਹੁੰਦੇ ਨੇ ਹਾਂਜੀ। ਤੁਹਾਡੇ ਕੋਲ, ਇੱਕ ਵਾਇਰਡ, ਹਾਂਜੀ ਇੱਕ ਵਾਇਰਲੈਸ। ਹਾਂ ਵਾਇਰਲੈਸ ਠੀਕ ਹੈ। ਤੇ ਕਰੰਟ ਲੈਕਚਰ 'ਚ ਆਪਾਂ ਗੱਲ ਕਰਾਂਗੇ ਵਾਇਰਡ ਦੀ। ਓਕੇ ਸਰ। ਠੀਕ ਠੀਕ ਹੈ ਜੀ। ਇਹਦੇ ਲਈ ਕੀ ਹੈ, ਜੇ ਆਪਾਂ ਇਹਦੀ ਜਨਰੇਸ਼ਨਸ 'ਚ ਪਿੱਛੇ ਜਾਈਏ ਤਾਂ ਸਭ ਤੋਂ ਪਹਿਲਾਂ ਥਿਨ ਕੇਬਲ ਹੁੰਦੀ ਸੀਗੀ, ਓਕੇ ਜੀ। ਕੋਐਕਸਲ ਕੇਬਲ ਹੁੰਦੀ ਸੀਗੀ, ਹਨਾ। ਜਿਹੜੀ ਅੱਜ ਚੱਲਦੀ ਆ ਤੁਹਾਡੀ, ਉਹ ਚੱਲਦੀ ਆ ਆਪਣਾ ਟਵਿਸਟਡ ਪੇਅਰ। ਠੀਕ, ਉਹ ਜਿਹੜੇ ਕੀ ਹੈ ਕਿ ਇਹਦੇ 'ਚ ਦੋ ਆਉਂਦੀਆਂ ਨੇ ਸਾਡੇ ਕੋਲ। ਵੈਸੇ ਕੇਬਲ ਕਿਹੜੀ ਹੈ? ਟਵਿਸਟਡ ਪੇਅਰ। ਠੀਕ ਹੈ ਜੀ। ਓਕੇ, ਇਹਦੇ 'ਚ ਦੋ ਆਉਂਦੀਆਂ ਨੇ। ਠੀਕ ਹੈ। ਇੱਕ ਤਾਂ ਕੀ ਹੁੰਦਾ ਹੈ, ਅਨਸ਼ੀਲਡਡ ਟਵਿਸਟਡ ਪੇਅਰ। ਓਕੇ। ਇੱਕ ਆਉਂਦੀ ਹੈ ਸ਼ੀਲਡਡ। ਠੀਕ ਹੈ ਜੀ। ਠੀਕ, ਹੁਣ ਜਿਹੜੀ ਸਾਡੇ ਕੋਲ ਆਹ ਵਾਇਰ ਆ, ਸ਼ੀਲਡਡ ਤੇ ਅਨਸ਼ੀਲਡਡ 'ਚ ਫਰਕ ਕੀ ਆ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਇਰ ਦੇ ਥਰੂ। ਇਸ 'ਚ ਤੁਹਾਡੇ ਕੋਲ ਇਹ ਸਾਡੀ UTP ਕੇਬਲ ਆ, ਅਨਸ਼ੀਲਡਡ ਵਾਲੀ। ਇਹ 'ਚ ਜੇ ਆਪਾਂ ਦੇਖੀਏ ਤਾਂ ਸਾਡੇ ਕੋਲ ਆਹ ਟਵਿਸਟਡ ਪੇਅਰ ਕਿਉਂ ਕਹਿੰਦੇ ਨੇ, ਪਹਿਲਾਂ ਤੁਹਾਨੂੰ ਇਹ ਦੱਸਦਾ। ਇਹ 'ਚ ਤੁਹਾਡੇ ਕੋਲ ਚਾਰ ਰੰਗ ਨੇ। ਓਕੇ ਸਰ। ਔਰੇਂਜ ਵਾਈਟ ਔਰੇਂਜ, ਗ੍ਰੀਨ ਵਾਈਟ ਗ੍ਰੀਨ, ਬਰਾਊਨ ਵਾਈਟ ਬਰਾਊਨ ਤੇ ਬਲੂ ਵਾਈਟ। ਠੀਕ ਹੈ ਜੀ। ਹੁਣ ਇਹਨੂੰ ਟਵਿਸਟਡ ਪੇਅਰ ਕਿਉਂ ਬੋਲਦੇ ਆ? ਆ ਇੱਕ ਤਾਂ ਪੇਅਰ ਆ ਸਭ ਤੋਂ ਪਹਿਲਾਂ, ਔਰੇਂਜ ਵਾਈਟ ਤੇ ਔਰੇਂਜ ਤਾਰ। ਠੀਕ ਹੈ ਸਰ। ਦੂਜੇ ਨੰਬਰ ਦੇ ਕੀ ਆ, ਸਾਡੇ ਕੋਲ ਜਿਹੜੀਆਂ ਵਾਇਰਸ ਨੇ ਆਪਸ 'ਚ ਟਵਿਸਟਡ ਨੇ। ਹਾਂਜੀ ਠੀਕ, ਹੁਣ ਕੁਝ ਵਾਇਰਸ 'ਚ ਨਾ ਤੁਹਾਨੂੰ ਆਹ ਵਿੱਚ ਬੋਨ ਮਿਲੂਗੀ। ਇਹ ਓਕੇ। ਜਿੰਨਾ 'ਚ ਇਹ ਹੁੰਦੀ ਆ ਉਹ ਤੁਹਾਡੀ ਕੈਟਾਗਰੀ 6 ਆ। ਓਕੇ ਜੀ। ਠੀਕ ਹੈ ਸਰ। ਠੀਕ ਹੈ, ਜੀ 'ਚ ਨਾ ਹੋਵੇ ਉਹ ਤੁਹਾਡੀ ਕੈਟਾਗਰੀ 5 ਹੁੰਦੀ। ਓਕੇ ਜੀ। ਅੱਗੇ ਇਹਦੇ ਵਰਜ਼ਨ ਨੇ ਕੈਟ 3 4 5 6। ਹੁਣ ਜਿਹੜੀ ਚੱਲਦੀ ਆ ਤੁਹਾਡੀ 6 ਚੱਲਦੀ। ਠੀਕ ਹੈ ਸਰ। ਜੇ ਆਪਾਂ ਇਹ ਤੇ ਵਾਇਰ ਤੇ ਨਿਗਾਹ ਵੀ ਮਾਰੀਏ ਤਾਂ ਇਹਦੇ ਉੱਤੇ ਵੀ ਲਿਖਿਆ ਹੋਊਗਾ, ਆ ਦੇਖੋ UTP। ਠੀਕ ਹੈ ਜੀ। ਠੀਕ ਹੈ, ਉਸ ਤੋਂ ਬਾਅਦ ਕੈਟ 6 ਨੈਟਵਰਕਿੰਗ। ਠੀਕ ਹੈ ਸਰ। ਠੀਕ, ਹਾਂਜੀ ਦਾ ਸਾਡੇ ਕੋਲ ਇਹ ਕਿਹੜੀ ਆ ਗਈ? ਤੁਹਾਡੀ ਅਨਸ਼ੀਲਡਡ ਟਵਿਸਟਡ ਪੇਅਰ। ਠੀਕ ਹੈ ਜੀ। ਹੁਣ ਇਹਨੂੰ ਕਿਉਂ ਕਹਿੰਦੇ ਨੇ, ਜਿਵੇਂ ਮੈਂ ਤੁਹਾਨੂੰ ਪ੍ਰੈਕਟੀਕਲੀ ਲਾਈਵ ਦਿਖਾਇਆ ਕਿ ਇਹਦੇ 'ਚ ਵਾਇਰਸ ਇੱਕ ਦੂਜੇ ਨਾਲ ਟਵਿਸਟਡ ਨੇ। ਹਾਂਜੀ। ਨੰਬਰ 2 ਤੇ ਪੇਅਰਸ ਨੇ। ਠੀਕ। ਠੀਕ ਹੈ ਜੀ। ਪੇਅਰ ਕਿੰਨੇ ਨੇ ਸਾਡੇ ਕੋਲ? 4। ਹਾਂਜੀ ਠੀਕ ਹੈ ਸਰ। ਠੀਕ। ਹਾਂਜੀ। ਤਾਂ ਇਸ ਲਈ ਟੋਟਲ ਵਾਇਰਸ ਕਿੰਨੀਆਂ ਹੋ ਗਈਆਂ? 8। 8 ਹੈ ਜੀ। 8 ਵਾਇਰਸ ਟੋਟਲ ਹੋ ਗਈਆਂ। 4 ਪੇਅਰ ਨੇ, 8 ਵਾਇਰਸ ਹੋ ਗਏ। ਹੁਣ ਹੁੰਦੀਆਂ ਕਿਹੜੀਆਂ ਨੇ ਤੁਹਾਡੀਆਂ? ਇਹ ਸਾਰਿਆਂ ਨਾਲੋਂ ਪਹਿਲਾਂ ਤੁਹਾਡੀ ਇੱਕ ਔਰੇਂਜ ਹੋਊਗੀ। ਠੀਕ ਹੈ ਸਰ। ਇੱਕ ਵਾਈਟ ਹੋਊਗੀ ਤਾਰ, ਪਰ ਉਹਦੇ ਤੇ ਕੀ ਆ ਤੁਹਾਡੀ, ਜੇ ਆਪਾਂ ਕਿਸੇ ਵੀ ਕਲਰ ਦੀ ਗੱਲ ਕਰੀਏ ਤਾਂ ਹਰੇਕ ਪੇਅਰ 'ਚ ਇੱਕ ਵਾਈਟ ਆ ਤੇ ਉਹਦੇ ਉੱਤੇ ਤਾਰੀ ਆ। ਹਾਂਜੀ ਲਾਈਨ। ਠੀਕ ਹੈ ਜੀ। ਜਿਵੇਂ ਇਹਦੇ ਉੱਤੇ ਔਰੇਂਜ ਵਾਈਟ ਦੀ ਲਾਈਨ ਆ, ਬਲੂ ਵਾਲੀ 'ਚ ਤੁਹਾਡੇ ਕੋਲ ਬਲੂ ਵਾਈਟ ਦੀ ਬਲੂ ਦੀ ਲਾਈਨ ਆ ਵਾਈਟ ਤੇ, ਐਂ ਗ੍ਰੀਨ ਤੇ ਠੀਕ ਹੈ ਜੀ। ਤੁਹਾਡੀ ਲਾਸਟ ਕਿਹੜੀ ਰਹਿ ਗਈ? ਬਰਾਊਨ ਤੇ ਵੀ ਹੈ। ਠੀਕ ਹੈ। ਠੀਕ ਹੈ ਸਰ। ਤਾਂ ਤੁਹਾਡੇ ਕੋਲ ਇਸ ਤਰ੍ਹਾਂ ਇਹ ਔਰੇਂਜ, ਜਿਨ੍ਹਾਂ ਨੂੰ ਆਪਾਂ ਕੀ ਬੋਲਦੇ ਆ? ਔਰੇਂਜ ਵਾਈਟ। ਹਾਂਜੀ। ਇੱਕ ਹੈਗਾ ਕਲਰ ਤੁਹਾਡਾ ਬਲੂ। ਹਾਂਜੀ। ਇੱਕ ਹੈਗਾ ਤੁਹਾਡਾ ਇਹਦੇ 'ਚ ਬਲੂ ਵਾਈਟ। ਹਾਂਜੀ ਹਾਂ। ਇੱਕ ਹੈ ਸਾਡਾ ਬਰਾਊਨ। ਇੱਕ ਹੈਗਾ ਸਾਡਾ ਬਰਾਊਨ ਵਾਈਟ। ਠੀਕ ਹੈ, ਤਾਂ ਇਹ ਸੀਗੀ ਸਾਡੀ ਟਵਿਸਟਡ ਪੇਅਰ। ਗ੍ਰੀਨ। ਹਾਂ, ਇੱਕ ਰਹਿ ਗਿਆ ਗ੍ਰੀਨ ਵਾਈਟ। ਠੀਕ ਹੈ ਸਰ। ਠੀਕ ਹੈ, ਤੇ ਸਾਡੇ ਕੋਲ ਇਹ 4 ਪੇਅਰ ਹੋ ਗਏ। ਹਾਂਜੀ। ਟੋਟਲ 8 ਵਾਇਰ ਹੋ ਗਏ। ਹੁਣ ਇਹਨਾਂ ਨੂੰ ਆਪਾਂ ਜਿਸ ਕਨੈਕਟਰ 'ਚ ਯੂਜ਼ ਕਰਦੇ ਆ ਇੰਟਰਕਨੈਕਸ਼ਨ ਕਰਨ ਲਈ, ਉਹ ਸਾਡਾ ਜਿਹੜਾ ਕਨੈਕਟਰ ਆ ਇਹਦਾ ਨਾਮ ਕੀ ਹੁੰਦਾ? RJ45। ਓਕੇ ਸਰ।
ਠੀਕ। ਜਿਹੜਾ ਫੋਨ ਵਾਲਾ ਕਨੈਕਟਰ ਹੁੰਦਾ ਹੈ ਉਹ RJ11 ਹੁੰਦਾ। ਠੀਕ ਹੈ ਜੀ। ਇਹਦੇ 'ਚ ਜੇ ਆਪਾਂ ਨਿਗਾਹ ਮਾਰਾਂਗੇ ਤਾਂ ਇੱਥੇ 8 ਵਾਇਰਲੀ ਹਾਊਸਿੰਗ ਬਣੀ ਹੋਈ ਹੈ। ਹਾਂਜੀ ਹਾਂ। ਠੀਕ ਹੈ। ਠੀਕ ਹੈ ਜੀ। ਤੇ RJ45 ਕਨੈਕਟਰ ਇਹ ਸਾਡੀ ਇਸ ਵਾਇਰ ਨਾਲ ਜਿਵੇਂ ਇਸ ਪਾਸੇ ਆ ਲੱਗਿਆ ਹੋਇਆ ਅਸੀਂ ਲਾ ਲੈਂਦੇ ਹਾਂ ਵਾਇਰ ਠੀਕ ਹੈ ਤੇ। ਜੀ। ਇੱਕ ਐਂਡ ਹੱਬ ਸਵਿਚ ਜਾਂ ਮੋਡਮ 'ਚ ਪੈ ਜਾਊਗਾ, ਦੂਜਾ ਐਂਡ ਤੁਹਾਡਾ ਕੰਪਿਊਟਰ ਤੇ ਜਾਂ ਨੈਟਵਰਕ ਦਾ ਜਿਹੜੀ ਕੰਪਿਊਟਰ ਜਾਂ ਲੈਪਟਾਪ ਦੀ ਨੈਟਵਰਕ ਪੋਰਟ ਉਹ 'ਚ ਪੈ ਜਾਊਗਾ। ਠੀਕ ਹੈ ਸਰ। ਹੁਣ ਇਹਦੀ ਕਲਰ ਕੋਡਿੰਗ ਹੁੰਦੀ ਹੈ। ਓਕੇ ਜੀ। ਸਾਡੇ ਕੋਲ ਕਲਰ ਕੋਡਸ ਆਉਂਦੇ ਨੇ। ਕਲਰ ਕੋਡਸ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਵਾਇਰ ਕਿੰਨੇ ਤਰ੍ਹਾਂ ਦੀ ਹੁੰਦੀ ਠੀਕ ਹੈ ਹੈ ਜੀ। ਜਿਹੜੀ ਆਪਾਂ ਇਹ ਬਣਾਉਂਦੇ ਹਾਂ ਨੈਟਵਰਕ ਵਾਇਰ। ਠੀਕ ਹੈ ਜੀ। ਇਹ ਸਾਡੀ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਤਾਂ ਹੁੰਦੀ ਹੈ ਸਟ੍ਰੇਟ ਵਾਇਰ। ਓਕੇ ਸਰ। ਠੀਕ। ਇੱਕ ਹੁੰਦੀ ਹੈ ਸਾਡੀ ਕ੍ਰਾਸ ਓਵਰ, ਇਹਨੂੰ Okay. ਕ੍ਰਾਸ ਓਵਰ ਵੀ ਬੋਲ ਦਿੰਦੇ ਆ, ਇਹਨੂੰ ਤੁਸੀਂ ਸਟ੍ਰੇਟ ਥਰੂ ਵਾਇਰ ਵੀ ਠੀਕ ਹੈ ਬੋਲ ਜੀ, ਠੀਕ ਦਿੰਦੇ ਹੈ ਆ। sir। ਠੀਕ ਹੈ। ਜਿਹੜੀ ਤੁਹਾਡੀ ਸਟ੍ਰੇਟ ਵਾਇਰ ਹੁੰਦੀ ਆ, ਸਟ੍ਰੇਟ ਥਰੂ ਵਾਇਰ ਹੁੰਦੀ ਹੈ, ਇਹਦਾ ਕੰਮ ਕੀ ਹੈ ਕਿ ਅਸੀਂ PCs ਨੂੰ, ਲੈਪਟਾਪਸ ਨੂੰ, ਮਸ਼ੀਨਸ ਨੂੰ ਇੰਟਰਕਨੈਕਟ ਕਰ ਰਹੇ ਹਾਂ ਕਿਹਦੇ ਥਰੂ? ਸਵਿਚ ਦੇ। ਠੀਕ ਹੈ ਜੀ। ਠੀਕ ਠੀਕ ਹੈ ਹੈ। ਸਰ। ਜਿਹੜੀ ਤੁਹਾਡੀ ਕ੍ਰਾਸ ਓਵਰ ਵਾਇਰ ਆ, ਹਾਂਜੀ। ਇਹਦੇ ਚ ਕੀ ਹੁੰਦਾ ਹੈ ਕਿ ਅਸੀਂ ਇੰਟਰਕਨੈਕਟ ਕਰ ਰਹੇ ਆ, ਇਹ ਵੀ ਹਾਂ। ਨੈਟਵਰਕਿੰਗ ਚ ਯੂਜ਼ ਆ ਰਹੀ ਆ, ਠੀਕ ਹੈ ਜੀ। ਪਰ ਦੋ ਨੈਟਵਰਕਸ ਨੂੰ ਆਪਸ ਚ ਅਸੀਂ ਇੰਟਰਕਨੈਕਟ ਕਰ ਲਿਆ। ਓਕੇ ਜੀ। ਤੁਹਾਡੇ ਕੋਲ ਨੈਟਵਰਕ ਪ੍ਰਿੰਟਰ, ਹਾਂਜੀ ਜਿਹੜਾ ਇੱਕ ਆਪਣਾ ਸਾਡਾ ਆਮ ਪ੍ਰਿੰਟਰ ਹੁੰਦਾ ਹੈ, ਹਾਂਜੀ ਪਲੱਸ ਨੈਟਵਰਕ ਪ੍ਰਿੰਟਰ ਹੁੰਦਾ। ਇਹਨਾਂ ਦੋਨਾਂ 'ਚ ਡਿਫਰੈਂਸ ਕੀ ਹੈ ਕਿ ਜਿਹੜਾ ਨਾਰਮਲ ਪ੍ਰਿੰਟਰ ਆ ਉਹਨਾਂ 'ਚ USB ਪੋਰਟ ਹੁੰਦੀ ਆ ਓਕੇ ਜੀ। ਤੇ ਅਸੀਂ ਉਹਨੂੰ ਕੰਪਿਊਟਰ ਤੇ ਜਾਂ ਲੈਪਟਾਪ ਤੇ ਕਨੈਕਟ ਕਰਦੇ ਆ। ਜਿਹੜਾ ਤੁਹਾਡਾ ਨੈਟਵਰਕ ਪ੍ਰਿੰਟਰ ਆ ਉਹਦੇ 'ਚ ਤੁਹਾਡੇ ਕੋਲ ਨੈਟਵਰਕ ਪੋਰਟ ਹੋਊਗੀ, ਠੀਕ ਹੈ ਜੀ। ਐਡੀਸ਼ਨਲੀ USB ਪੋਰਟ ਵੀ ਹੁੰਦੀ ਹੈ। ਠੀਕ ਹੈ ਸਰ। ਤੇ ਇਹਦੇ 'ਚ ਕੀ ਹੁੰਦਾ ਕਿ ਅਸੀਂ ਕ੍ਰਾਸ ਵਾਇਰ ਬਣਾ ਕੇ ਹਾਂਜੀ। ਉਹਦਾ ਇੱਕ ਐਂਡ ਪ੍ਰਿੰਟਰ ਚਲਾਤਾ, ਹਾਂਜੀ। ਸੈਕਿੰਡ ਐਂਡ ਅਸੀਂ ਸਵਿਚ ਚਲਾਤਾ Okay ਤੇ ਉਹ sir। ਪ੍ਰਿੰਟਰ ਪੂਰੇ ਨੈਟਵਰਕ ਲਈ ਅਵੇਲੇਬਲ ਹੋ ਜਾਂਦਾ। ਠੀਕ ਹੈ ਸਰ। ਠੀਕ ਹੈ। ਓਕੇ ਜੀ। ਦੂਜੇ ਨੰਬਰ ਤੇ ਕ੍ਰਾਸ ਵਾਇਰ ਦਾ ਕੀ ਕੰਮ ਆ ਕਿ ਜਿਵੇਂ ਇੱਥੇ ਆਪਾਂ ਕੀ ਗੱਲ ਕੀਤੀ ਕਿ ਅਸੀਂ ਸਵਿਚ ਹੈਗੀ ਆ ਸਾਡੇ ਕੋਲ, ਆ ਸਵਿਚ ਆ ਤੁਹਾਡੇ, ਠੀਕ ਹੈ ਜੀ। ਆ ਤੁਹਾਡੇ ਕੰਪਿਊਟਰ ਨੇ ਠੀਕ ਹੈ ਚਾਰ, sir। ਮੰਨ ਲਓ ਫੋਰ ਐਗਜ਼ਾਮਪਲ। ਠੀਕ ਹੈ। ਅਸੀਂ ਸਟ੍ਰੇਟ ਵਾਇਰ ਬਣਾ ਕੇ ਉਹਨਾਂ ਨੂੰ ਸਵਿਚ ਦੇ ਥਰੂ ਆਪਸ 'ਚ ਇੰਟਰ ਕਨੈਕਟਡ। ਠੀਕ ਹੈ ਠੀਕ ਹੈ। ਠੀਕ ਹੈ। ਹੁਣ ਮੰਨ ਲਓ ਸਾਡੇ ਕੋਲ ਦੋ PC ਨੇ, ਹਾਂਜੀ ਜਿਹੜੇ ਕਿ ਦੋ ਕੰਪਿਊਟਰ ਵੀ ਹੋ ਸਕਦੇ ਨੇ, ਲੈਪਟਾਪ ਕੰਪਿਊਟਰ ਵੀ ਹੋ ਹਾਂਜੀ, ਸਕਦਾ ਹਾਂਜੀ, ਹੈ। ਹਾਂਜੀ। ਅਸੀਂ ਉਹਨਾਂ ਨੂੰ ਨੈਟਵਰਕ ਤੇ ਇੰਟਰਕਨੈਕਟ ਕਰਨਾ ਹੈ ਆਪਸ 'ਚ, ਠੀਕ ਹੈ ਜੀ। ਦੋਨਾਂ ਨੂੰ ਆਪਸ 'ਚ ਇੰਟਰਕਨੈਕਟ ਕਰਨਾ। ਸਾਡੇ ਕੋਲ ਕੋਈ ਸਵਿਚ ਨਹੀਂ ਹੈਗੀ, ਹੱਬ ਨਹੀਂ ਹੈ, ਕੁਝ ਨਹੀਂ ਹੈ। ਠੀਕ ਹੈ ਜੀ। ਉਦੋਂ ਕੀ ਆ, ਅਸੀਂ ਕ੍ਰਾਸ ਵਾਇਰ ਬਣਾ ਲੈਂਦੇ ਆ। ਓਕੇ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਡਾਇਰੈਕਟ ਵਿਦਆਊਟ ਐਨੀ ਸਵਿਚ, ਵਿਦਆਊਟ ਐਨੀ ਹੱਬ ਅਸੀਂ ਡਾਇਰੈਕਟ ਕਨੈਕਟ ਕਰ ਸਕਦੇ ਹਾਂ ਕ੍ਰਾਸ ਵਾਇਰ ਨਾਲ। ਠੀਕ ਹੈ ਤਾਂ ਸਰ। ਇਹ ਕੁਝ ਯੂਜ਼ਸ ਨੇ ਕ੍ਰਾਸ ਵਾਇਰ ਦੇ, ਇਹ ਨੇ ਸਟ੍ਰੇਟ ਵਾਇਰ। ਹੁਣ ਤੁਹਾਨੂੰ ਮੈਂ ਦੱਸਦਾ ਇਹਦੇ ਕਲਰ ਕੋਡ ਸਟ੍ਰੇਟ ਵਾਇਰ। ਓਕੇ ਜੀ। ਜਦੋਂ ਤਾਂ ਅਸੀਂ ਪਹਿਲਾਂ ਹੱਬ ਯੂਜ਼ ਕਰਦੇ ਹੁੰਦੇ ਸੀਗੇ ਨੈਟਵਰਕਿੰਗ ਲਈ, ਓਕੇ। ਉਦੋਂ ਕੀ ਹੁੰਦਾ ਸੀਗਾ, ਇਹਦਾ ਕੋਈ ਹਾਰਡ ਫਿਕਸ ਰੂਲ ਨਹੀਂ ਹੁੰਦਾ ਸੀ। ਅਸੀਂ ਕੀ ਕਰਨਾ ਹੁੰਦਾ ਸੀ, ਇੱਕ ਐਂਡ ਤੇ ਜਿਹੜਾ ਕਲਰ ਕੋਡ ਰੱਖ ਲਿਆ, ਹਾਂਜੀ। ਉਹੀ ਅਸੀਂ ਦੂਜੇ ਐਂਡ ਤੇ ਰੱਖਣਾ ਹੁੰਦਾ ਸੀ ਠੀਕ ਹੈ ਜੀ। ਕਿ ਉਹ ਸੇਮ ਰਹਿਣ। ਠੀਕ ਹੈ ਜੀ। ਪਰ ਹੁਣ ਕੀ ਅੱਜ ਸਾਡੀਆਂ ਸਵਿਚਸ ਨੇ, ਹਾਂਜੀ ਠੀਕ, ਸਵਿਚਸ 'ਚ ਇੱਕ ਫਿਕਸ ਕਲਰ ਕੋਡ ਆ ਜਿਹਨੂੰ ਅਸੀਂ AT&T ਰੂਲ ਬੋਲਦੇ ਹਾਂ। AT&T ਨੂੰ ਠੀਕ ਠੀਕ ਹੈ ਹੈ। ਉਹਦੇ 'ਚ ਫਿਕਸ ਹੁੰਦਾ। ਹੁਣ ਜੇ ਆਪਾਂ ਇਹਦੇ 'ਚ ਗੱਲ ਕਰੀਏ ਤਾਂ ਇਹ ਤੁਹਾਡੇ 8 ਪਿੰਨਾਂ ਨੇ ਇਹ 'ਚ ਹਾਂਜੀ ਸਰ। ਸਾਡੇ ਕੋਲ। ਹਾਂਜੀ ਠੀਕ ਹੈ। ਤਾਂ ਤੁਹਾਡੀ ਪਿਨ 1, ਪਿਨ 2, ਪਿਨ 3, 4, 5, 6, 7, 8। ਹਾਂਜੀ ਤੇ ਕਨੈਕਟਰ ਨੂੰ ਹਮੇਸ਼ਾ ਜਦੋਂ ਕਨੈਕਟ ਕਰਨਾ ਹੈ ਅਸੀਂ ਇਹਦਾ ਲੌਕ ਵਾਲੀ ਸਾਈਡ ਨਿਚਲੇ ਪਾਸੇ ਰੱਖਣੀ ਹੈ। ਓਕੇ ਸਰ। ਠੀਕ ਹੈ। ਨਹੀਂ ਤਾਂ ਕੀ ਹੋਊਗਾ, ਤੁਸੀਂ ਇੱਕ ਐਂਡ ਤੇ ਜਦੋਂ ਵਾਇਰ ਬਣਾ ਰਹੇ ਹੋ, ਮੰਨ ਲਓ ਕਨੈਕਟਰ ਨੂੰ ਤੁਸੀਂ ਆ ਨੀਚੇ ਨੂੰ ਫੜ ਕੇ ਐਵੇਂ ਕਨੈਕਟ ਕਰ ਹਾਂਜੀ ਹਾਂਜੀ ਹਾਂਜੀ। ਦੂਜੇ ਪਾਸੇ ਜਦੋਂ ਤਾਰ ਲਾਣ ਲੱਗ ਗਏ, ਤੁਹਾਡਾ ਇਹ ਜੇ ਇੱਕ ਆਪਾਂ ਰੂਲ ਨਹੀਂ ਬਣਾਇਆ ਹੋਇਆ, ਤੁਸੀਂ ਐਵੇਂ ਦੂਜੇ ਪਾਸੇ ਕਰਤਾ, ਹਾਂਜੀ। ਤਾਂ ਉਹਦੇ ਨਾਲ ਕੀ ਹੋਊ, ਜਿਹੜਾ ਕਲਰ ਇੱਧਰ ਪਹਿਲਾ ਹੈ ਹਾਂਜੀ। ਆਟੋਮੈਟਿਕਲੀ ਦੂਜੇ ਤੇ 8ਵਾਂ ਬਣ ਗਿਆ ਓਕੇ। ਦੂਜੇ ਐਂਡ ਤੇ। ਠੀਕ ਹੈ ਸਰ। ਉਹਦੇ ਨਾਲ ਤੁਹਾਨੂੰ ਕੀ ਆਊਗੀ, ਪ੍ਰੋਬਲਮ ਆਊਗੀ। ਠੀਕ ਹੈ ਜੀ। ਠੀਕ ਹੈ। ਤਾਂ ਅਸੀਂ ਇਹਦੇ ਲੌਕ ਨੂੰ ਹਮੇਸ਼ਾ ਥੱਲੜੇ ਪਾਸੇ Okay ਰੱਖਣਾ। ਜੀ। ਹੁਣ ਮੈਂ ਤੁਹਾਨੂੰ ਕੋਡ ਦੱਸਦਾ। ਓਕੇ ਜੀ। ਸਾਰਿਆਂ ਨਾਲੋਂ ਇੱਕ ਪਿੰਨ ਹੈ, ਫਸਟ ਪਿੰਨ ਹੈ ਜਿਹੜੀ, ਅਸੀਂ ਉੱਥੇ orange ਵਾਈਟ ਲਾਵਾਂਗੇ। ਠੀਕ ਹੈ ਸਰ। ਸੈਕਿੰਡ ਨੰਬਰ ਤੇ ਅਸੀਂ orange ਲਾਉਂਦੇ ਹਾਂ, orange ਵਾਈਟ, orange। ਫਿਰ ਸਾਡੀ ਆ ਜਾਂਦੀ ਹੈ ਗ੍ਰੀਨ ਵਾਈਟ। ਗ੍ਰੀਨ ਵਾਈਟ ਹਾਂਜੀ। ਠੀਕ। ਠੀਕ ਹੈ। ਫੋਰਥ ਨੰਬਰ ਤੇ ਰਿਪੇਅਰ ਟੁੱਟੂਗਾ ਇਹ, ਇੱਥੇ ਤੁਹਾਡੀ ਆਊਗੀ ਬਲੂ। ਠੀਕ ਹੈ ਬਲੂ ਆ ਗਈ।
ਹਾਂਜੀ। 5th ਨੰਬਰ ਤੇ ਤੁਹਾਡੀ ਆਊਗੀ ਬਲੂ ਵਾਈਟ, ਬਲੂ ਵਾਈਟ, ਠੀਕ ਹੈ। 6th ਤੇ ਤੁਹਾਡੀ ਆ ਜਾਊਗੀ ਗ੍ਰੀਨ, ਗ੍ਰੀਨ, 7th ਬਰਾਊਨ ਵਾਈਟ ਓਕੇ, ਤੇ 8th ਬਰਾਊਨ। ਬਰਾਊਨ, ਇਹ ਹੋ ਗਿਆ ਸਾਡਾ ਵਾਇਰ ਦਾ ਇੱਕ ਐਂਡ। ਜੇ ਆਪਾਂ ਇੱਕ ਵਾਇਰ ਦੀ ਵੈਸੀ ਸ਼ੇਪ ਬਣਾ ਲੈਂਦੇ ਆ, ਹਾਂਜੀ, ਆ ਤੁਹਾਡੀ ਵਾਇਰ ਹੋ ਗਈ, ਆ ਤਾਰਾਂ ਹੋ ਗਈਆਂ, ਤਾਂ ਇੱਕ ਐਂਡ ਤੇ ਆ ਕੋਡ ਹੋ ਗਿਆ। ਹਾਂਜੀ, ਜਿਹੜੀ ਸਟ੍ਰੇਟ ਵਾਇਰ ਆ ਉਹਦਾ ਦੂਜੇ ਐਂਡ ਤੇ ਸਾਰੇ ਕਲਰਸ ਕੀ ਰਹਿਣਗੇ, ਸੇਮ ਰਹਿਣਗੇ। ਤਾਂ ਇੱਥੇ orange ਵਾਈਟ, ਹਾਂਜੀ, orange, green white, blue white, green, brown white ਤੇ brown। ਇਹ ਹੋ ਗਈ ਤੁਹਾਡੀ ਸਟੇਟ ਵਾਇਰ। ਓਕੇ ਜੀ। ਹੁਣ ਜਦੋਂ ਅਸੀਂ ਬਣਾਣੀ ਆ ਕ੍ਰਾਸ ਓਵਰ, ਜਿਹਨੂੰ ਕਿ ਕ੍ਰਾਸ ਵਾਇਰ ਵੀ ਬੋਲ ਦਿੰਦੇ ਆ ਹਾਂਜੀ, ਆਪਾਂ, ਹਾਂਜੀ। ਕ੍ਰਾਸ ਓਵਰ ਵਾਇਰ ਵੀ ਬੋਲ ਦਿੰਦੇ ਆ। ਇਹਦੇ ਚ ਬਸ ਤੁਸੀਂ ਟੇਬਲ ਯਾਦ ਰੱਖਣਾ ਹੈ, ਇੱਕ ਟੇਬਲ 1 13 1 ਜਾਂ 13, 13 2 ਜਾਂ 26, ਬਸ ਠੀਕ ਹੈ ਜੀ, ਇੰਨਾ ਕੁ ਆਣਾ ਚਾਹੀਦਾ ਆਪਾਂ ਨੂੰ, ਠੀਕ ਹੈ ਜੀ, ਠੀਕ ਹੈ। ਜਿਹੜਾ ਉਹਦਾ ਇੱਕ ਐਂਡ ਆ ਵਾਇਰ ਦਾ, ਹਾਂਜੀ, ਆ ਇੱਕ ਐਂਡ ਹੋ ਗਿਆ, ਹਾਂਜੀ, ਇੱਧਰ ਸੇਮ ਇਹੀ ਕੋਡ ਰਹਿਣਗੇ। ਠੀਕ ਹੈ ਜੀ, ਆਪਣਾ ਪਹਿਲਾ ਵਾਲਾ, ਹਾਂ, ਪਹਿਲਾ ਵਾਲਾ, ਠੀਕ ਹੈ ਜੀ, ਠੀਕ ਹੈ। ਆਪਾਂ ਲਿਖ ਲੈਂਦੇ ਆ orange white orange, ਹਾਂਜੀ, ਠੀਕ ਹੈ, orange, ਗ੍ਰੀਨ, green white, blue, ਬਲੂ ਵਾਈਟ, ਹਾਂ blue white, ਗ੍ਰੀਨ, ਠੀਕ ਹੈ, green, brown white ਤੇ brown। ਹਾਂਜੀ, ਠੀਕ ਹੈ ਸਰ, ਜਿਹੜੇ ਦੂਜੇ ਪਾਸੇ ਹੁਣ ਆਪਾਂ ਨੇ 13 1 ਜਾਂ 13, ਹਾਂਜੀ। ਇਹਦਾ ਮਤਲਬ ਕੀ ਹੈ ਕਿ ਪਹਿਲੀ ਵਾਇਰ ਤੀਜੇ ਨੰਬਰ ਤੇ, ਠੀਕ ਹੈ ਜੀ, ਤੀਜੀ ਵਾਇਰ ਪਹਿਲੇ ਨੰਬਰ ਤੇ। ਤਾਂ ਹੁਣ ਇੱਥੇ ਹੁਣ ਆਪਣੇ ਕੋਲ ਇੱਥੇ orange ਕਿੰਨਵੇਂ ਨੰਬਰ ਤੇ ਸੀ, ਪਹਿਲੇ ਤੇ, ਪਹਿਲੇ ਤੇ, ਇਹ ਚਲੀ ਗਈ ਤੀਜੇ ਤੇ, ਹਾਂ, ਆ ਤੀਜੇ। 13 ਬਣ ਗਿਆ। ਠੀਕ ਹੈ ਜੀ, ਇੱਥੇ ਤੀਜੀ ਹੈ, ਹਾਂਜੀ, ਇਹ ਕਿੱਥੇ ਚਲੇਗੀ, ਪਹਿਲੇ ਤੇ ਜੀ, ਪਹਿਲੇ ਤੇ। ਠੀਕ ਹੈ ਜੀ, ਜਿਹੜੀ ਦੂਜੀ ਵਾਇਰ ਆ ਉਹ ਜਾਊਗੀ ਤੁਹਾਡੀ 6 ਨੰਬਰ 6 ਤੇ, ਨੰਬਰ ਤੇ ਜੀ, ਤੇ orange ਇੱਥੇ ਆ ਗਿਆ। ਹਾਂਜੀ, ਜਿਹੜੀ ਤੁਹਾਡੀ 6ਵੀਂ ਆ ਉਹ ਕਿੱਥੇ ਚਲੇਗੀ, ਦੂਜੇ ਨੰਬਰ ਤੇ, ਦੂਜੇ ਨੰਬਰ। ਠੀਕ ਹੈ ਸਰ, ਬੇਸਿਕਲੀ ਕੀ ਹੈ, ਇੱਥੇ ਪੇਅਰ ਕਿਹਦਾ ਸੀਗਾ, orange white orange ਦਾ, ਹਾਂਜੀ, ਤੇ ਆਪਣਾ ਅੱਡ ਪੇਅਰ ਟੁੱਟਿਆ ਕਿਹਦਾ ਹੋਇਆ ਸੀ, green white ਦਾ। ਠੀਕ ਹੈ ਜੀ, ਹਾਂਜੀ, ਇੱਧਰ ਇਹ ਦੋਨੋਂ ਇਕੱਠੇ ਹੋ ਗਏ ਹਾਂਜੀ, ਤੇ orange white ਹੋ ਗਏ, ਅਲੱਗ, ਠੀਕ ਹਾਂ, ਇਹ ਹੈ। ਹੋ ਗਿਆ। ਜਿਹੜੀ 4th 5th 7th ਤੇ 8th ਵਾਇਰ ਆ, ਇਹ ਤੁਹਾਡੀਆਂ ਰਹਿਣਗੀਆਂ ਸੇਮ, ਠੀਕ ਹੈ ਸਰ, ਠੀਕ ਹੈ। ਇਸ ਵਾਇਰ ਨਾਲ ਆਪਾਂ ਦੋ ਚੀਜ਼ਾਂ ਨੂੰ ਡਾਇਰੈਕਟ ਜੋੜ ਸਕਦੇ ਹਾਂ, ਜਿਹੜੇ ਤੁਹਾਡੇ ਦੋ ਨੈਟਵਰਕ ਵੀ ਹੋ ਸਕਦੇ ਨੇ, ਦੋ ਪੀਸੀਜ਼ ਵੀ ਹੋ ਸਕਦੇ ਨੇ, ਦੋ ਲੈਪਟਾਪ ਵੀ ਹੋ ਸਕਦੇ ਤੇ ਠੀਕ ਆਪਣਾ ਨੈਟਵਰਕ ਪ੍ਰਿੰਟਰ ਵੀ ਹੋ ਸਕਦਾ ਹੈ। ਨੈਟਵਰਕ ਪ੍ਰਿੰਟਰ ਵੀ ਹੋ ਠੀਕ ਸਕਦਾ। ਹੈ ਇਹ ਹੋ ਗਈ ਦੀ ਕਲਰ ਕੋਡਿੰਗ। ਹੁਣ ਹਾਂਜੀ। ਆਪਾਂ ਪ੍ਰੈਕਟੀਕਲੀ ਵਾਇਰ ਬਣਾ ਲੈਂਦੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਵਾਇਰ ਲੈ ਲਈ। ਹਾਂਜੀ, ਤੁਹਾਡੇ ਕੋਲ ਇਹ ਸਾਡਾ ਕਲਿੰਪਿੰਗ ਟੂਲ ਹੁੰਦਾ ਨੈਟਵਰਕ ਦਾ, ਓਕੇ ਜੀ, ਇਹ ਹੋਣਾ ਚਾਹੀਦਾ, ਵਾਇਰ ਤੇ ਕਨੈਕਟਰ, ਤਿੰਨ ਚੀਜ਼ਾਂ ਚਾਹੀਦੀਆਂ ਠੀਕ ਨੇ ਹੈ। ਆਪਾਂ ਨੂੰ। ਇਹਨੂੰ ਮੈਂ ਬਰਾਬਰ ਕੱਟ ਕੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਪਹਿਲਾਂ ਇਸ ਤਰ੍ਹਾਂ ਵਾਇਰ ਇਹ ਕੱਟੀ ਹੋਈ ਹੋਊਗੀ, ਠੀਕ ਹੈ ਜੀ, ਠੀਕ ਹੈ। ਕਟਰ ਦੇ ਦੋ ਹਿੱਸੇ ਨੇ, ਇੱਕ ਤਾਂ ਵਾਇਰ ਨੂੰ ਕਟਿੰਗ ਲਈ ਹੈ, ਇਹ ਹਿੱਸੇ ਦਾ ਵਾਇਰ ਨੂੰ ਉੱਤੋਂ ਕਵਰ ਉਤਾਰਨ ਲਈ, ਠੀਕ ਹੈ ਜੀ, ਠੀਕ ਹੈ। ਅਸੀਂ ਨੇ ਵਾਇਰ ਨੂੰ ਜਿੰਨਾ ਕੁ ਛਿਲਣਾ ਇੱਥੇ ਰੱਖ ਕੇ ਪੋਲੇ ਹੱਥ ਨਾਲ, ਵੇਟ ਨਹੀਂ ਪਾਣਾ, ਬਿਲਕੁਲ ਨਰਮ, ਤੁਸੀਂ ਕਟਰ ਨੂੰ ਐਵੇਂ ਘੁਮਾ ਦੇਣਾ। ਠੀਕ ਹੈ ਜੀ, ਇਹਦੇ ਕੱਟ ਲੱਗ ਗਿਆ, ਦੇਖੋ ਕੱਟੀ ਨਹੀਂ ਗਈ, ਕੱਟ ਲੱਗ ਕੱਟ ਗਿਆ। ਲੱਗ ਗਿਆ। ਫਿਰ ਇਹਨੂੰ ਐਵੇਂ ਹਿਲਾ ਕੇ ਆਪਾਂ ਉਤਾਰ ਲਾ, ਠੀਕ ਹੈ ਸਰ, ਠੀਕ ਹੈ। ਓਕੇ ਜੀ, ਫਿਰ ਉਸ ਤੋਂ ਬਾਅਦ ਤੁਸੀਂ ਤਾਰਾਂ ਨੂੰ ਅੱਡ ਕਰ ਦਿਓ, ਜਿਹੜੀ ਇਹਦੀ ਪ੍ਰੋਟੈਕਸ਼ਨ ਲਈ ਵਾਇਰ ਬੈਂਡ ਨਾ ਹੋਵੇ, ਇਹਦੀ ਲਾਈਫ ਵੱਧਦੀ ਹੈ ਇਹਦੇ ਨਾਲ, ਜਿਹੜੀ ਇਹਦੀ ਬੋਨ ਅੰਦਰ, ਹਾਂਜੀ, ਇਹਨੂੰ ਅਲੱਗ ਕਰਕੇ ਇਹਨੂੰ ਕੱਟ ਲਓ ਪਹਿਲਾਂ ਤਾਂ। ਠੀਕ ਹੈ ਸਰ, ਆਪਾਂ ਨੇ ਵਾਇਰਸ ਅੱਡ ਕੱਢ ਲੀਆਂ, ਹਾਂਜੀ, ਇਹਨੂੰ ਅੱਡ ਕੱਢ ਲਿਆ ਤੇ ਇਹਨੂੰ ਕੱਟਤਾ ਆਪਾਂ ਨੇ, ਆ ਲਓ। ਠੀਕ ਹੈ ਸਰ, ਕਨੈਕਟਰ ਠੀਕ ਨਹੀਂ ਹੈਗਾ ਇਹ, ਠੀਕ ਹੈ। ਹਾਂਜੀ, ਉਸ ਤੋਂ ਬਾਅਦ ਕਈ ਵਾਰੀ ਨਾ ਤਾਰ ਛਿੱਲਣ ਲੱਗੇ ਬਲੇਡ ਲੱਗ ਜਾਂਦਾ ਵਾਇਰ, ਠੀਕ ਹੈ ਸਰ, ਠੀਕ ਹੈ। ਤਾਂ ਆਪਾਂ ਕੀ ਕਰਨਾ ਹੈ, ਇਹਨਾਂ ਸਾਰਿਆਂ ਨੂੰ ਨਾ ਅੱਡ ਅੱਡ ਕਰ ਲਓ ਵਾਇਰਸ ਨੂੰ। ਓਕੇ ਜੀ, ਹੋ ਗਈਆਂ। ਹਾਂਜੀ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਐਂ ਫੜ ਕੇ ਐਵੇਂ ਖਿੱਚ ਲਓ ਉੱਪਰ ਨੂੰ, ਉਂਗਲ ਤੇ ਅੰਗੂਠੇ ਦੇ ਵਿੱਚ। ਓਕੇ ਜੀ, ਇਹਦੇ ਤੁਹਾਨੂੰ ਦੋ ਬੈਨੀਫਿਟ ਮਿਲਣਗੇ। ਹਾਂਜੀ, ਇੱਕ ਤਾਂ ਇਹ ਟਵਿਸਟ ਕਰਕੇ ਇਹਨਾਂ 'ਚ ਬਲ ਹੁੰਦੇ ਨੇ, ਉਹ ਨਿਕਲ ਗਏ। ਹਾਂਜੀ, ਜੇ ਕਿਤੇ ਤੁਹਾਡੇ ਕਟਰ ਦੇ ਬਲੇਡ ਨਾਲ ਇਹ ਤੇ ਕੱਟ ਲੱਗਿਆ ਹੈ, ਤਾਂ ਵਾਇਰ ਟੁੱਟ ਜਾਊਗੀ, ਹਾਂਜੀ, ਤਾਂ ਤੁਹਾਡਾ ਟਾਈਮ ਨਹੀਂ ਖਰਾਬ ਹੋਊਗਾ ਤੇ ਵਾਇਰ ਪਰਫੈਕਟ ਬਣੂਗਾ, ਠੀਕ ਹੈ ਜੀ, ਠੀਕ ਹੈ। ਤਾਂ ਆਪਾਂ ਨੇ ਇਹਨਾਂ ਨੂੰ ਸਿੱਧੀਆਂ ਕਰ ਲਿਆ। ਹਾਂਜੀ, ਫਿਰ ਤੁਸੀਂ ਵਾਇਰ ਨੂੰ ਇਹ ਉਂਗਲ ਤੇ ਅੰਗੂਠੇ 'ਚ ਫੜ ਲਓ,
ਓਕੇ ਜੀ ਠੀਕ ਹੁਣ ਜਿਸ ਕਲਰ ਕੋਡ ਚ ਆਪਾਂ ਨੇ ਲਾਣਾ ਹੈ ਆਪਣਾ ਆ ਕੋਡ ਸੀਗੇ ਹਾਂਜੀ ਹਾਂ orange white orange ਠੀਕ। green white blue white green brown white brown ਠੀਕ ਹੈ ਸਰ ਤਾਂ 1 by 1 ਤਾਰਾਂ ਨੂੰ ਇੱਕ ਪਾਸੇ ਕਰ ਲਓ ਜਿਹੜਾ ਕੋਡ ਲਾਣਾ ਹੈ ਉਹਨੂੰ ਐਵੇਂ ਉਂਗਲ ਤੇ ਅੰਗੂਠੇ 'ਚ ਫੜੀ ਚੱਲੋ ਠੀਕ ਹੈ ਜੀ ਠੀਕ ਹੈ orange white ਹਾਂਜੀ orange ਹਾਂਜੀ green white ਹਾਂਜੀ ਫਿਰ ਉਸ ਤੋਂ ਬਾਅਦ ਆਪਾਂ ਨੂੰ ਬਲੂ ਚਾਹੀਦੀ ਹੈ ਤਾਰਾਂ ਨੂੰ ਅੱਗੇ ਪਿੱਛੇ ਕਰਕੇ ਸੈੱਟ ਕਰ ਲਓ ਬਲੂ ਹਾਂਜੀ ਫਿਰ ਤੁਹਾਡੀ ਬਲੂ ਵਾਈਟ ਆ ਗਈ ਹਾਂਜੀ ਫਿਰ ਤੁਹਾਡੀ ਗ੍ਰੀਨ ਆ ਗਈ ਠੀਕ ਹੈ ਜੀ ਗ੍ਰੀਨ ਤੋਂ ਬਾਅਦ ਬਰਾਊਨ ਵਾਈਟ ਹਾਂਜੀ। ਫਿਰ ਬਰਾਊਨ ਬਰਾਊਨ ਠੀਕ ਹੈ ਸਰ ਫਿਰ ਵਾਇਰ ਨੂੰ ਦੂਜੇ ਹੱਥ ਨਾਲ ਅੱਗੋਂ ਫੜ ਲਓ ਓਕੇ ਜੀ ਅੱਗੋਂ ਫੜ ਕੇ ਜਿਹੜੇ ਇੱਥੇ ਬਲ ਨੇ ਇਹਨਾਂ ਨੂੰ ਕੱਟ ਲਓ ਐਵੇਂ ਦੱਬ ਕੇ ਠੀਕ ਹੈ ਜੀ ਠੀਕ ਹੈ ਹਾਂਜੀ ਸਰ ਇਸ ਤਰੀਕੇ ਨਾਲ ਇਹਨਾਂ ਨੂੰ ਇਹ ਸੈੱਟ ਕਰ ਲਓ ਓਕੇ ਜੀ ਇੱਕ ਵਾਰੀ ਫਿਰ ਕਲਰ ਚੈੱਕ ਕਰ ਲਓ ਕਈ ਵਾਰੀ ਹਿਲ ਜਾਂਦੇ ਨੇ orange white orange green white blue white green brown white brown ਠੀਕ ਹੈ ਜੀ ਠੀਕ ਹੈ ਫਿਰ ਆਪਾਂ ਕਟਰ ਨਾਲ ਇਹਨਾਂ ਨੂੰ ਬਰਾਬਰ ਕਰ ਲਓ ਕਿਉਂਕਿ ਆਪਾਂ ਇਹਨੂੰ ਪਲੱਗ ਇਨ ਕਰਨਾ ਸਾਡੇ ਕਨੈਕਟਰ ਠੀਕ ਹੈ ਜੀ ਠੀਕ ਹੈ ਆਪਾਂ ਨੇ ਕੱਟ ਕੇ ਬਰਾਬਰ ਕਰ ਠੀਕ ਹੈ ਜੀ ਫਿਰ ਤੁਸੀਂ ਨਵਾਂ ਕਨੈਕਟਰ ਲੈ ਲਓ ਓਕੇ ਸਰ ਇਹਦਾ ਲੌਕ ਥੱਲੜੇ ਪਾਸੇ ਆਪਾਂ ਹਾਂਜੀ। ਇਹਨੂੰ ਇਹ ਚ ਪਲੱਗ ਇਨ ਕਰ ਲਾਂਗੇ ਠੀਕ ਹੈ ਜੀ ਠੀਕ ਹੈ ਠੀਕ ਹੈ ਸਰ ਉਸ ਤੋਂ ਬਾਅਦ ਤੁਸੀਂ ਇਹਨੂੰ ਪ੍ਰੈਸ ਕਰ ਦੋਗੇ ਠੀਕ ਤੇ ਹੈ ਜੀ। ਇੱਥੋਂ ਉੱਪਰੋਂ ਨਿਗਾਹ ਮਾਰੋਗੇ ਤੁਹਾਨੂੰ ਸਾਰੀਆਂ ਤਾਰਾਂ ਦਿਖਣਗੀਆਂ ਉੱਪਰ ਠੀਕ ਹੈ ਪਹੁੰਚੀਆਂ ਜੀ। ਹੋਈਆਂ ਇੱਕ ਨਾ ਆਪਣੇ ਇਹਦੀ ਦੀਵਾਰ ਤੇ ਲੱਗਣੀ ਹੈ ਨੌਕਰੀ ਤੇ ਆਪਾਂ ਲਗਵਾਉਣੀ ਆ ਉਹ ਲੱਗ ਜੂਗੀ ਠੀਕ ਹੈ ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਕਨੈਕਟਰ ਆ ਇਹਦੇ ਚ ਆਹ ਸਾਈਡ ਆ ਦੰਦਿਆਂ ਵਾਲੇ ਠੀਕ ਹੈ ਜੀ ਠੀਕ ਹੈ ਇਸ ਕਨੈਕਟਰ ਚ ਵੀ ਆ ਸੀਗੀ ਠੀਕ ਹੈ ਸਰ ਠੀਕ ਹੈ ਹਾਂਜੀ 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 ਤੁਸੀਂ ਇਹਨੂੰ ਕਨੈਕਟਰ ਨੂੰ ਵਾਇਰ ਸਮੇਤ ਇਹ ਚ ਪਾ ਲਓ ਉਸ ਤੋਂ ਬਾਅਦ ਇਹਨੂੰ ਪ੍ਰੈਸ ਕਰ ਦਿਓ ਓਕੇ ਸਰ ਬੇਸਿਕਲੀ ਕੀ ਹੁੰਦਾ ਇਹਨੂੰ ਵਾਇਰ ਨੂੰ ਸਾਨੂੰ ਛਿੱਲਣ ਦੀ ਲੋੜ ਨਹੀਂ ਹੁੰਦੀ ਓਕੇ ਜਿਹੜਾ ਕਨੈਕਟਰ ਆ ਇਹਦੇ 'ਚ ਪਿੰਨਾਂ ਨੇ ਇਹ ਨੀਚੋਂ ਤਿੱਖੀਆਂ ਹੁੰਦੀਆਂ ਨੇ ਜਾ ਕੇ ਵਿੱਚ ਪਲੱਗ ਇਨ ਹੋ ਜਾਂਦੇ ਨੇ ਖੁੱਭ ਜਾਂਦੀਆਂ ਹਾਂਜੀ ਹਾਂਜੀ ਤਾਂ ਇਸ ਤਰੀਕੇ ਨਾਲ ਤੁਸੀਂ ਵਾਇਰ ਵਾਰ ਬਣਾਓ ਤਿਆਰ ਕਰਨੀ ਠੀਕ ਹੈ ਜੀ। ਠੀਕ ਹੈ ਠੀਕ ਹੈ ਸਰ ਤਾਂ ਇਹ ਸੀਗਾ ਆਪਣਾ ਲੈਕਚਰ ਕਿਸ ਚੀਜ਼ ਦਾ ਕਿ ਵਾਰ ਦਾ ਹੀ ਵਾਇਰ ਕੀ ਹੈ ਹਾਂਜੀ ਹਾਂਜੀ ਤੇ ਇਹਨੂੰ ਕਲਰ ਕੋਡ ਕੀ ਹੈ ਕੀ ਹੈ ਤੇ ਜੀ? ਕਿਵੇਂ ਇਹਨੂੰ ਅਸੀਂ ਬਣਾ ਸਕਦੇ ਹਾਂ ਬਾਕੀ ਫਰੈਂਡਸ ਆਪਾਂ ਨੈਕਸਟ ਵੀਡੀਓ 'ਚ ਇਹ ਟੌਪਿਕ ਕਵਰ ਕਰਾਂਗੇ ਕਿ ਕ੍ਰਾਸ ਵਾਇਰ ਕਿਵੇਂ ਬਣਾਉਣੀ ਹੈ ਕਿਉਂਕਿ ਇੱਕ ਐਂਡ ਇਹ ਤਾਂ ਸੇਮ ਹੀ ਰਹੂਗਾ ਦੂਜਾ ਐਂਡ ਉਹਦਾ ਕੀ ਹੋਊਗਾ ਤੇ ਫਰੈਂਡਸ ਥੈਂਕਸ ਫॉर ਵਾਚਿੰਗ ਬਟ ਰਿਕੁਐਸਟ ਵੀ ਹੈ ਇੱਕ ਨਾਲ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਮੇਰੇ ਦੋਸਤ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਨਾਲ ਬੈਲ ਦਾ ਆਈਕਨ ਦਬਾਉਣ ਥੈਂਕ ਯੂ